चल पहले। हाँ जी भाई जी, सारे नालों पहला तां सारे नूं हाथ जोड़ के मेरे मल्लों नमस्ते। ते सोडा आपदा रंधावा, ते गल्लां बातां करदे आ। माड़ा जोड़ के बंदे किन्ने हो गए? हो गए 50 हो गए। ते मैं खिंचना, लो भाई जी मूसे वाले ते लाए वा। वीरो गल ए आ, मेरा मैनू पता भी तुसी मैनू कमेंटा च बहुत ज्यादा गालां कढोगे, सौ कुछ करोगे। 6 साल हो गए मैनू बोली जांदे नू, गालां गुलां कढणियां उह थोड़ा काम आ, ठीक है। वह थोड़ा अधिकार भी आ यार, तुसी कुछ मर्जी बोलो, ठीक है। वह मेरे ते कोई असर नहीं, क्योंकि मैं सारी दुनिया नू सेम नहीं कर सकदा। अड अड सुभा हुंदा मनुख दा सारे दा, ठीक है। गल्लां बातां इह आ बई, पहलां तां मैं उहनां नू जवाब देना चाहुंदा जिहड़े मैनू कहिंदे आ वी जदों मूसे वाला हिट हो गया रंधावा उहदी सपोर्ट करन लग गया। पहला रंधावा की सपोर्ट नहीं करता सी। ये सबूत सुनो, मैं दिखाना चाहना। वो कहते होंगे जो किसी का लानेदार घरों नंग होवे, उन्हों लोग कह दें, उन्हों लोग कोई मर्जी ला लो, मेरे ते ला लो, कोई मर्जी ला लो, तो जो ये घर घर की कहानी आ। जिहदा लानेदार नंग होवे उन्हों लोग कहते होंगे साडे वाला बुढ़ा, ठीक है। मान लो मैं इतों कोई हल मंगना आ गया, किस तो होर ला लो, मेरे तो ला लो, मान लो किसी तो कोई हल मंगना आ गया, वह बुढ़ा नंग आ, उन्हें कहना गा भी साढ़े बुढ़े तो दुखी लाना हल ले जा, ठीक है। गल बई ये आ, जदों तक किसी का कोई लानेदार बुढ़ा नंग होवे उन्हें तो कहने बुढ़ा, जदों वह माड़ा जा अमीर हो जाए उन्होंने बापू जी कह लग जाते हैं, जदों वह फुल अमीर हो जाए उन्होंने चौधरी कह लग जाते हैं। बात सही आँदी ना, हुण स्लैब सही चल रहा, उन्होंने चौधरी, जदों फुल अमीर हो जाए बुढ़ा उन्होंने चौधरी कह लग जाते हैं। वह यही गल मेरे से ढुकती है। तुम मैं कहते हो गए भी पहला ना मूसे वाले हक, जो मूसे वाला नवा नवा आया उस मूसे वाले जी ने सपोर्ट नहीं की, जो मूसे वाला हिट हो गया तो यह सपोर्ट कर लग गया। ल पहला मैं सारे नो बड़ी उदाहरण यह दिना, जो मूसे वाले का जमा पहला गाना आया सी उदे तो रंधावा सपोर्ट करता हिक ठोक के, यदा सबूत दिना गा। उदो मैं कहता सी मैं जट हॉलीवुड बॉलीवुड हिलाऊगा मूसे वाला, उ करता उन्हें काम हिलाती हॉलीवुड बॉलीवुड। यह आ दिखाना सुन सबूत, आ 4 साल पहला ही 2016 की वीडियो आ। ਸਰੀ ਕਰ ਗਿਆ ਯਾਰ, ਕਰ ਚੜਾ ਦੀ ਕਮਾਲ ਕਰਤੀ ਬੰਦੇ ਨੇ, ਇੰਨਾ ਘੱਟ ਮਿਊਜ਼ਿਕ ਪਤਾ ਨੀ ਕਿੱਥੇ ਮਿਊਜ਼ਿਕ ਬਣਾਉਂਦਾ ਕੀ ਕਰਦਾ ਪਤੰਦਰ ਨੇ, ਦੁਨੀਆ ਹਿਲਾਤੀ। ਫੇਸਬੁੱਕ ਤੇ ਪੂਰੇ ਮੁੱਦਾ ਭਖਿਆ ਪਿਆ ਇਹਦਾ, ਸਿੱਧੂ ਮੂਸੇ ਵਾਲੇ ਦਾ। ਮੈਨੂੰ ਤਾਂ ਮੈਸੇਜ ਹੀ ਵਾਲੇ ਆਈ ਜਾਂਦੇ ਸੀਗੇ, ਮੈਂ ਕਿਹਾ ਲੈ ਹੋਈਏ ਫਿਰ। ਇੱਥੇ ਮੈਂ ਰਹਿੰਦੇ ਰਿਹਾ, ਮੈਨੂੰ ਸਾਰਾ ਪਤਾ ਮੂਸੇ ਪਿੰਡ ਦਾ, ਤੇ ਮੂਸੇ ਪਿੰਡ ਦਾ ਇੱਕ ਪੁਲਿਸ ਦਾ ਅਫਸਰ ਵੀ ਸਾਰਿਆਂ ਨਾਲੋਂ ਵੱਡਾ ਮਲੇਸ਼ੀਆ ਦਾ, ਮਲੇਸ਼ੀਆ 'ਚ ਹੈਗਾ ਗਾ। ਮੂਸੇ ਵਾਲੇ ਬਹੁਤ ਹੀ ਗਰਦ ਭੜੀ ਠਾਈ ਯਾਰ, ਮੈਂ ਤਾਂ ਕਮਾਲ ਮੰਨ ਗਿਆ ਇਹ, ਮੈਂ ਤਾਂ ਦੇਖ ਹੀ ਨਹੀਂ ਪਤਾ ਕਿਤੇ ਪਤੰਦਰ। ठीक है, ये वीडियो 4 साल पहला दी आ, 4 साल पहला दी, जो गाना पहला मूसे वाले का आया सी उदों दा रंधावा सपोर्ट करता हिक ठोक के। तुसी भारत के नागरिक हो, मैं भी नागरिक हाँ, मेरा भी बोलने का हक है, तुसी भी बोलने का हक है, सारे का वोट कार्ड बनया वा, तुसी गाला कढ लो, आपदे विचार रख लो, कोई गल नहीं, मैं भी आपदे विचार रखूंगा। ये 4 साल पहला दी वीडियो रंधावे ने सपोर्ट करती, 4 साल पहला, ठीक है। यूट्यूब तो देख लो, अज भी उत्थे वीडियो पई आ, अज भी 4 साल पहला सपोर्ट करती लोगों वांगू ने, भी जो हिट हो गया सिट्टे मार लांगे सारी दुनिया हुण उहदे नेड़े लगी जांदी आ। कही दिता भी जो कि बड़ा अमीर हो जाए चौधरी कहन लग जांदे, पहला उहनूं कहिंदे हुंदे नंग, फिर कहिंदे बापू जी, फिर चौधरी। उवीं गल मूसे वाले दी आ, हुण तां मूसे वाले कल्ला कल्ला नेड़ा लगू, हुण तां उहने दुनिया हिलाती। हुण गल आ जाओ अगलियां गल्लां, तुसीं मेरे विरुद्ध वीडियो पाओ, गलत कमेंट करो, मैनूं कोई नहीं, तुहाडा हक आ। मैं आपके तत्थों से गल करनी, तुम आपके तत्थों से करो। मैं पहला तत्थ रखना चाहना, मैं लिखी फिर दस फैसला च, हाँ भी गल सुन लो, जेड़े मूसे वाले के निंदक आ वह बाई बने, जिमें गिप्पी गरेवाल आपके मुंडे की सिंदे की वीडियो बना मुंडा कार्टून या कुछ देखी जाता, उनका गिप्पी पिसे की वीडियो बना के वायरल कर दिता। भरावो जेड़े मूसे वाले दे निंदक आ, ठीक है,
ਉਹ ਭਰਾਵੋ ਆਪਦੇ ਆਪਦੇ ਬੱਚਿਆਂ ਦੀਆਂ ਵੀਡੀਓ ਵਾਇਰਲ ਕਰੋ ਵੀ ਤੁਹਾਡੇ ਬੱਚੇ ਕਿਹਨੂੰ ਸੁਣਦੇ ਆ। ਫਿਰ ਜੇ ਤੁਹਾਡੇ ਬੱਚੇ ਇੰਨਾ ਚੰਗਾ ਸੁਣਦੇ ਆ ਉਹ ਇੰਜੀਨੀਅਰ ਬਣ ਜਾਣਗੇ ਤਾਂ ਸਾਨੂੰ ਵੀ ਮੌਕਾ ਦਿਓ, ਅਸੀਂ ਵੀ ਉਹ ਚੀਜ਼ ਸੁਣ ਕੇ ਇੰਜੀਨੀਅਰ ਬਣ ਜਾਵਾਂਗੇ। ਤੁਸੀਂ ਵੀ ਆਪਦੇ ਜਦੋਂ ਟੀ ਵੀ 'ਤੇ ਤੁਹਾਡੇ ਬੱਚੇ ਬੈਠੇ ਹੁੰਦੇ ਆ ਜਾਂ ਮੋਬਾਈਲ 'ਤੇ ਜਾਂ ਕਿਸੇ 'ਤੇ ਵੀ ਬੈਠੇ ਹੁੰਦੇ ਆ, ਪਿੱਛੇ ਦੀ ਜਾ ਕੇ ਜਿਵੇਂ ਗਿੱਪੀ ਗਰੇਵਾਲਾ ਦੇ ਜਵਾਕਾਂ ਦੀ ਵੀਡੀਓ ਵਾਇਰਲ ਕਰਦਾ, ਪਿੱਛੇ ਦੀ ਵੀਡੀਓ ਬਣਾ ਕੇ ਉਹ ਵਾਇਰਲ ਕਰੋ, ਸਾਨੂੰ ਭੇਜੋ, ਅਸੀਂ ਵੀ ਤੁਹਾਡੇ ਵਰਗੇ ਬਣ ਜਾਈਏ। ਨੰਬਰ ਇੱਕ ਇਹ ਆ। ਹਾਂ ਠੀਕ ਆ, ਹੁਣ ਨੰਬਰ ਦੂਜੇ 'ਤੇ ਆ ਜਾ ਵੀ ਜਿਹੜੇ ਤੁਹਾਡੇ ਮੁੰਡੇ ਪਾਲੀ ਦੇਤ ਵਾਲੀ ਆ ਜਾਂ ਚੰਗੇ ਹੋਰ ਗਾਇਕਾਂ ਨੂੰ ਸੁਣਦੇ ਆ ਉਹ ਮੈਨੂੰ ਵੀਡੀਓ ਬਣਾ ਕੇ ਭੇਜੋ, ਅਸੀਂ ਵੀ ਉਹਨਾਂ ਵਾਂਗੂ ਇੰਜੀਨੀਅਰ ਬਣ ਜਾਈਏ, ਉਹਨਾਂ ਵਾਂਗੂ ਅਸੀਂ ਸਿੱਖਿਆ ਲੈ ਲਈਏ। ਨੰਬਰ 2 'ਤੇ ਹੁਣ ਤੁਸੀਂ ਕਹਿੰਦੇ ਹੋ ਵੀ ਮੂਸੇ ਵਾਲਾ ਗੰਨ ਨੂੰ ਪ੍ਰਮੋਟ ਕਰਦਾ ਜੀ, ਬੜਾ ਗੰਨ ਕਲਚਰ ਫੈਲਾਤਾ ਉਹ। ਯਾਰ ਸਾਨੂੰ ਤੁਸੀਂ ਜਿਹੜੇ ਅੱਜ ਦੇ ਨੌਜਵਾਨ ਆ ਸਾਨੂੰ ਯਾਰ ਤੁਸੀਂ ਐਡੇ ਕਾਮਲੇ ਸਮਝ ਲਿਆ ਵੀ ਅਸੀਂ ਮੂਸੇ ਵਾਲੇ ਦੇ ਗਾਣੇ ਸੁਣ ਕੇ ਗੰਨਾ ਚੱਕੀ ਫਿਰਾਂਗੇ। ਪ੍ਰਧਾਨ ਸਾਡੇ ਰੋਟੀ ਨਹੀਂ ਪੱਕਦੀ, ਕਬੀਲਦਾਰੀਆਂ 'ਚ ਅਸੀਂ ਤੰਗ ਹੋਏ ਪਏ ਹਾਂ। ਅਤੇ ਅੱਛਾ ਇੱਕ ਗੱਲ ਹੋਰ ਸੁਣ ਲਓ, ਪੁਰਾਣੀ ਜਨਰੇਸ਼ਨ ਦਾ ਨਹੀਂ ਮੈਨੂੰ ਪਤਾ, ਅੱਜ ਜਨਰੇਸ਼ਨ ਇੰਨੀ ਸਿਆਣੀ ਹੋ ਗਈ ਜਿਹੜੇ ਬੰਦੇ 7-7 ਬੈਂਡ ਲੈ ਕੇ ਆਪਦੇ ਮਾਂ ਪਿਓ ਤੋਂ ਬਿਨਾਂ ਜਾ ਕੇ ਕੈਨੇਡਾ ਅਮਰੀਕਾ ਆਸਟ੍ਰੇਲੀਆ 'ਚ ਝੰਡੇ ਗੱਡੀ ਜਾਂਦੇ, ਉੱਥੇ ਘਰ ਲਈ ਜਾਂਦੇ, ਗੱਡੀਆਂ ਲਈ ਜਾਂਦੇ ਆ, 7-7 ਬੈਂਡ ਲੈਂਦੇ ਆ, ਉਹ ਐਡੇ ਕਾਮਲੇ ਨਹੀਂ ਹੈਗੇ ਵੀ ਮੂਸੇ ਵਾਲੇ ਦੇ ਗਾਣੇ ਸੁਣ ਕੇ ਗੰਨਾ ਚੱਕ ਲੈਣ। ਗਾਣਾ ਸਿਰਫ ਐਂਟਰਟੇਨਮੈਂਟ ਹੁੰਦਾ ਪ੍ਰਧਾਨ, ਐਂਟਰਟੇਨਮੈਂਟ ਹੁੰਦਾ ਗਾ, ਠੀਕ ਆ, ਚਲੋ ਮਾੜਾ ਲੱਗਦਾ ਤੁਹਾਨੂੰ ਵੀ ਅਸਰ ਕਰਦਾ ਗਾਣਾ ਵੀ ਗੰਨਾ ਪ੍ਰਮੋਟ ਕਰਦਾ ਉਹ, ਪਹਿਲੀ ਗੱਲ ਤਾਂ ਉਹ ਕਰਦਾ ਨਹੀਂ, ਚਲੋ ਲੱਗਦਾ ਤੁਹਾਨੂੰ ਕਰਦਾ, ਤਾਂ ਮੇਰੀ ਗੱਲ ਸੁਣ ਲਓ ਵੀ ਜਿਹੜਾ ਗਾਣਾ ਗਾ ਅਸਾਂ ਵੀ ਅਸੀਂ ਇੰਨੀ ਕਾਮਲੀ ਜਨਰੇਸ਼ਨ ਆ ਸਾਰੀ ਨਵੀਂ ਵੀ ਮੂਸੇ ਵਾਲੇ ਦੇ ਗਾਣੇ ਸੁਣ ਕੇ ਗੰਨਾ ਚੱਕ ਲਾਂਗੇ, ਅਸੀਂ ਐਵੇਂ ਐਡੇ ਐਡੇ ਬੈਂਡ ਲੈ ਕੇ ਬਾਹਰ ਵਗ ਗਏ, ਐਵੇਂ ਅਸੀਂ ਇੰਨੇ ਬਾਹਰਲੇ ਦੇਸ਼ਾਂ 'ਚ ਨਾਂ ਉੱਚਾ ਕਰਤਾ ਪੰਜਾਬੀਆਂ ਦਾ, ਆਈਲੈਟਸ ਕਰਕੇ ਸਾਰਾ ਪੰਜਾਬ ਬਾਹਰ ਜਾਈ ਨਾ, ਐਵੇਂ ਬੈਂਡ ਲੈ ਕੇ ਜੇ ਅਸੀਂ ਮੂਸੇ ਵਾਲੇ ਪਿੱਛੇ ਜਾ ਕੇ ਗੰਨਾ ਚੱਕਣੀਆਂ, ਉਹਦੇ ਗਾਣੇ ਸੁਣ ਕੇ ਗਾਣਾ ਐਂਟਰਟੇਨਮੈਂਟ ਹੁੰਦਾ। ਇਹ ਦੂਜਾ ਤੱਥ ਆ, ਮੈਨੂੰ ਕੋਈ ਕੁਛ ਮਰਜ਼ੀ ਕਹੇ ਮੇਰੇ ਤਾਂ ਕੋਈ ਅਸਰ ਨਹੀਂ, ਠੀਕ ਆ। ਤੀਜਾ ਆ ਗਿਆ, ਗਾਣਾ ਕੱਢਣੀਆਂ ਵੀਡੀਓ ਪਾਉਣੀ ਉਹ ਤੁਹਾਡੀ ਮਰਜ਼ੀ ਹੈ, ਹੈ ਨਾ ਭਰਾਵਾ। ਹੁਣ ਗੱਲ ਸੁਣ ਲਓ, ਜਦੋਂ ਤੁਸੀਂ ਪੁਰਾਣੇ ਟਾਈਮ 'ਚ ਗੁੱਗੂ ਗਿੱਲ ਅਤੇ ਜੋਗਰਾਜ ਵਰਗੇ ਦੀਆਂ ਫਿਲਮਾਂ ਦੇਖਦੇ ਸੀ, ਬਾਦਲਾ ਜੱਟੀ ਦਾ ਜਾਂ ਹੋਰ ਦੇਖਦੇ ਸੀ, ਜਾਂ ਸੋਹਲੇ ਫਿਲਮ 'ਚ ਗੱਬਰ ਨੇ ਗੱਬਰ ਦਾ ਹੱਥ ਵੜਤਾ ਸੀਗਾ, ਪਤਾ ਨਹੀਂ ਗੱਬਰ ਨੇ ਉਹਦਾ ਵੜਤਾ, ਉਹ ਬਾਅਦ ਦੀ ਗੱਲ ਆ, ਵੀ ਮੰਨ ਲਓ ਫਿਲਮਾਂ 'ਚ ਹੱਥ ਵੜ ਦਿੰਦੇ, ਇੱਕ ਦੂਜੇ ਦੇ ਹੱਥ ਵੜ ਦਿੰਦੇ ਸੀ, ਸਿਰ 'ਚ ਕਹਾੜਾ ਮਾਰਦੇ ਸੀ, ਜ਼ਮੀਨਾਂ ਦੱਬ ਲੈਂਦੇ, ਪੁਰਾਣੀਆਂ ਫਿਲਮਾਂ 'ਚ। ਮੈਨੂੰ ਉਹ ਬੰਦਾ ਲਿਆਓ ਜਿਹਨੇ ਸੋਹਲੇ ਫਿਲਮ ਦੇਖ ਕੇ ਬੰਦੇ ਮਾਰਤੇ, ਹੱਥ ਵੜਤੇ, ਜਾਂ ਜੋਗਰਾਜ ਅਤੇ ਗੁੱਗੂ ਗਿੱਲ ਦੀਆਂ ਫਿਲਮਾਂ ਦੇਖ ਕੇ ਜ਼ਮੀਨਾਂ ਦੱਬ ਲੀਆਂ, ਵੱਟਾਂ ਵੜਤੀਆਂ, ਇੱਕ ਉਹ ਬੰਦੇ ਲਿਆਓ ਮੈਨੂੰ, ਠੀਕ ਆ, ਜੇ ਤੁਹਾਨੂੰ ਲੱਗਦਾ ਵੀ ਗਾਣੇ ਦਾ ਸਿਸਟਮ ਗਾਣੇ ਨਾਲ ਦੇਖ ਕੇ ਬੰਦੇ ਗੰਨਾ ਚੱਕ ਲੈਣਗੇ, ਠੀਕ ਆ। ਅਤੇ ਹੁਣ ਗੱਲ, ਹੁਣ ਭਰਾਵਾ ਮੂਸੇ ਵਾਲੇ ਦਾ ਗਾਣਾ ਆਇਆ ਸੀ ਇੱਕ ਮਹੀਨਾ ਪਹਿਲਾਂ, ਇੱਕ ਮੂਸੇ ਵਾਲੇ ਦਾ ਗਾਣਾ ਆਇਆ ਸੀਗਾ ਉਹਦੀ ਮਾਂ 'ਤੇ, ਉਹਨੇ ਆਪਦੀ ਮਾਂ 'ਤੇ ਗਾਣਾ ਗਾਇਆ ਸੀ, ਮੰਨ ਲਓ ਪੰਜਾਬ ਦੀਆਂ ਸਾਰੀਆਂ ਮਾਵਾਂ ਲਈ ਗਾਣਾ ਸੀਗਾ, ਜਿਵੇਂ ਮਾਵਾਂ ਪਾਲਣ ਪੋਸ਼ਣ ਕਰਦੀਆਂ, ਮੂਸੇ ਵਾਲੇ ਦਾ ਇੱਕ ਗਾਣਾ ਆਇਆ ਸੀ ਮਹੀਨਾ ਪਹਿਲਾਂ। ਹੁਣ ਮੈਨੂੰ ਇਹ ਗੱਲ ਦਾ ਜਵਾਬ ਦਿਓ, ਜਦੋਂ ਮੂਸੇ ਵਾਲੇ ਨੇ ਆਪਦੀ ਮਾਂ ਦਾ ਮਾਂ 'ਤੇ ਗਾਣਾ ਕੱਢਤਾ, ਜੇ ਕੀ ਹੋਈ ਜਾਂਦਾ, ਕੁਛ ਨਹੀਂ ਚੱਲਦਾ, ਜੇ ਮੂਸੇ ਵਾਲੇ ਦੇ ਗਾਣੇ ਦਾ ਇੰਨੀ ਅਸਰ ਹੁੰਦਾ ਉਹਨੇ ਆਪਦੀ ਮਾਂ 'ਤੇ ਗਾਣਾ ਕੱਢਿਆ ਮਹੀਨਾ ਪਹਿਲਾਂ, ਮੈਨੂੰ ਪੰਜਾਬ 'ਚ ਜਿਹੜੇ ਬਿਰਧ ਆਸ਼ਰਮਾਂ ਨੂੰ ਜਿੰਦੇ ਲੱਗ ਗਏ ਨਾ ਉਹਨਾਂ ਦੀਆਂ ਫੋਟੋਆਂ ਭੇਜੋ, ਜੇ ਉਹਦਾ ਗਾਣਾ ਸੁਣ ਕੇ ਤੁਸੀਂ ਆਪਦੀ ਮਾਂ ਦੀ ਇੰਨੀ ਰਿਸਪੈਕਟ ਕਰਨ ਲੱਗ ਗਏ, ਮਾਂ ਪਿਓ ਦੀ ਬਿਰਧ ਆਸ਼ਰਮ 'ਚ ਛੱਡਣੋਂ ਹਟ ਗਏ, ਸਾਰੇ ਪੰਜਾਬ 'ਚ ਜਿੰਨੇ ਵੀ ਬਿਰਧ ਆਸ਼ਰਮਾਂ ਨੂੰ ਜਿੰਦੇ ਲੱਗ ਗਏ ਉਹਨਾਂ ਦੀਆਂ ਮੈਨੂੰ ਫੋਟੋਆਂ ਭੇਜ ਦਿਓ, ਠੀਕ ਆ। ਅਤੇ ਹੁਣ ਭਰਾਵੋ ਆ ਜਾਓ, ਹੁਣ ਸੁਣ ਲਓ ਮੇਰੀ ਗੱਲ, ਜੇ ਫੇਸਬੁੱਕ ਦਾ ਮਾਲਕ ਮਾਰਕ ਜ਼ੁਕਰਬਰਗ ਮੂਸੇ ਜੰਮਿਆ ਹੁੰਦਾ ਤਾਂ ਪੰਜਾਬੀਆਂ ਨੇ ਉਹਨੂੰ ਮਿਹਣਾ ਦੇ ਉਹਦੀ ਫੇਸਬੁੱਕ ਬੰਦ ਕਰਾ ਦੇਣੀ ਸੀ, ਉਹਦੀ ਫੇਸਬੁੱਕ ਬੰਦ ਕਰਾ ਦੇਣੀ ਸੀ। ਹੁਣ ਤੁਸੀਂ ਕਹੋਗੇ ਵੀ ਫੇਸਬੁੱਕ ਅਤੇ ਗਾਣੇ 'ਚ ਫਰਕ ਆ, ਭਰਾਵਾ ਟੈਲੈਂਟ ਆ, ਫੇਸਬੁੱਕ ਬਣਾਉਣ 'ਚ ਦਿਖਾ ਦਿਓ, ਟਿਕਟੋਕ ਬਣਾਉਣ 'ਚ ਦਿਖਾ ਦਿਓ, ਗਾਉਣ 'ਚ ਦਿਖਾ ਦਿਓ, ਲੈ ਮੈਂ ਇੱਥੋਂ ਚੱਜ ਨਾਲ ਆ ਐਂ ਵੀ ਨਹੀਂ ਕਿਹਾ ਜਾਂਦਾ ਗਾਣਾ ਗਾਉਣ ਵੇਲੇ, ਠੀਕ ਆ, ਉਹ ਬੰਦੇ ਟੈਲੈਂਟ ਆ, ਫੇਸਬੁੱਕ ਬਣਾ ਲਓ, ਕੰਪਿਊਟਰ ਬਣਾ ਲਓ, ਸੋਫਟਵੇਅਰ ਬਣਾ ਲਓ, ਟੈਲੈਂਟ ਆ। ਜੇ ਫੇਸਬੁੱਕ ਦਾ ਮਾਲਕ ਮੂਸੇ ਰਹਿੰਦਾ ਹੁੰਦਾ ਤੁਸੀਂ ਪੱਕਾ ਗਰੰਟੀ ਆ ਫੇਸਬੁੱਕ ਮਿਹਣੇ ਦੇ ਬੰਦ ਕਰਾ ਦੇਣੀ ਸੀ, ਪਰ ਅਮਰੀਕਾ ਸਰਕਾਰ ਇੰਨੀ ਵਧੀਆ, ਉਹ ਆਪਦੇ ਹਰੇਕ ਟੈਲੈਂਟ ਨੂੰ, ਗਾਉਣ ਵਾਲੇ ਨੂੰ, ਫੇਸਬੁੱਕ ਬਣਾਉਣ, ਜੋ ਵੀ ਮਰਜ਼ੀ ਆ, ਉਹਦੀ ਸਪੋਰਟ ਕਰਦੀ ਆ। ਕਿਉਂ ਕਰਦੀ ਆ? ਅੱਜ ਫੇਸਬੁੱਕ ਖਰਬਾਂ ਰੁਪਈਆਂ ਦਾ ਕਾਰੋਬਾਰ ਕਰ ਰਹੀ ਆ, ਜਿਹੜੀ ਅਮਰੀਕਾ ਸਰਕਾਰ ਨੂੰ ਕਰੋੜਾਂ ਰੁਪਈਏ ਮਾਰਕ ਜ਼ੁਕਰਬਰਗ ਟੈਕਸ ਦੇ ਰੂਪ 'ਚ ਦੇ ਰਿਹਾ, ਅਤੇ ਅੱਜ ਅਮਰੀਕਾ ਸਾਰੀ ਦੁਨੀਆ ਨਾਲੋਂ ਰਿਚ ਦੇਸ਼ ਆ। ਐਂ ਨਹੀਂ ਕਹਿੰਦਾ ਵੀ ਫੇਸਬੁੱਕ ਨੇ ਰਿਚ ਕਰਤਾ, ਪਰ ਫੇਸਬੁੱਕ ਦਾ ਬੜਾ ਵੱਡਾ ਹਿੱਸਾ ਗਾ ਅਮਰੀਕਾ ਨੂੰ ਅਮੀਰ ਕਰਨ ਤੋਂ, ਅਮੀਰ ਤੋਂ ਪਹਿਲਾਂ ਵੀ ਸੀ ਫੇਸਬੁੱਕ ਤੋਂ, ਪਰ ਅੱਜ ਜਿਹੜਾ ਉਚਾਈਆਂ 'ਤੇ ਜਾ ਰਿਹਾ ਚੀਨ ਵਰਗਿਆਂ ਨੂੰ ਦਿਵਾਲ ਨਹੀਂ ਉਹ ਫੇਸਬੁੱਕ ਦੇ ਟੈਕਸ ਨਾਲ ਆ। ਇਹ ਟੈਲੈਂਟ ਆ, ਹੁਣ ਤੂੰ ਐਂ ਨਾ ਕਹੋ ਵੀ ਫੇਸਬੁੱਕ ਦੇ ਗਾਣਿਆਂ ਨੂੰ ਇਕੱਠੇ ਜੋੜਦਾ, ਠੀਕ ਆ। ਗੱਲ ਇਹ ਫੇਸਬੁੱਕ ਵਾਲੀ ਗੱਲ ਸੁਣ ਲਓ, ਹੁਣ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਅਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਯਾਰ ਭਰਾਵੋ ਤੁਸੀਂ ਮੂਸੇ ਵਾਲੇ ਦੀ ਸਪੋਰਟ ਕਰੋ। ਕਿਉਂ ਕਰੋ?
जे मूसे वाले नूं ऐ लग गया वी पंजाब मेरे लिए रहण लायक नहीं रहा, मेरे नाल इन्ना धक्के करदे आ, वह बंदा कनेडा जाके बह गया जां हनी सिंह वरगे बंबे जाके बह गए। हनी सिंह जदों गाने चलते सी पूरे हिट, हनी सिंह बंबे जाके बह गया, वह करोड़ां रुपये टैक्स महाराष्ट्र की सरकार नूं देण लग गया। तो जे किते हनी सिंह इत्थे आउंदा तां इत्थे टैक्स दिंदा। हुण मनप्रीत बादल ते कैप्टन जे इहदी बाई दी सपोर्ट करन मूसे वाले दी, इहनूं कहण वी अंग्रेजी च गाने कढ वध तों वध वधिया गाने लै के आ, बाहरले देशां शो ला के आ, उर्दू च गाने गा, इह इन्ना टैक्स दे रूप च इकट्ठा करे। मान लो छे महीने का मूसे वाला 100 करोड़ कमाउंदा, 20 करोड़ पंजाब सरकार नूं टैक्स देवे जिहदे नाल आपां आपदियां गलियां नालियां होर सिस्टम विकास कर सकीए, सड़कां बना सकीए, सारा कुछ कर सकीए। हुण इह ना कहो वी मुख्यमंत्री वी मूसे वाला मुख्यमंत्री जां मूसे वाला ऐ नहीं वी इन्ना अमीर हो के वी सरकार नूं किवें पैसे दिओ, टैक्स दे रूप च जिन्ना अमीर होगा। हुण भी टैक्स दे रहा, बहुत ज़्यादा टैक्स दे रहा। मैनूं लगदा हुण भी पंजाब दे लास्ट परसेंटेज च आउंदा होगा टैक्स दे रूप च, भी मान लो जिहड़े लास्ट दे 20 सारिआं नूं वध टैक्स दे उन्हां च आउंदा होगा मूसे वाला, अपनी गरंटी आ। वो जिहड़े हिसाब नाल उहदे 50 मिलियन गाने चली जांदे आ। बाकी गल होर आ, जिहड़े उहदे गाने सुणदे आ 50 मिलियन, वह बंदे कौन आ यार, उहनां नूं वी फड़ो। वह बंदे विरोध वाले ही वह गाने सुनी जांदे यार, हुण की समझो बाहर आ यार कहानी। ठीक आ, हुण इह गल्लां हो गईआं ते हुण आ जाओ, हुण आ जाओ। जे अपने पिंड दा कोई 23-24 सालां दा किसी भी पिंड का मुंडा पंजाब 23-24 सालों का वह इन्नी तरक्की कर जाए करोड़ांपति तो वह बन जाए सारी दुनिया च सौरत च दौल च सारों, मान लो भी बहुत ज़्यादा अमीर हो जाए यार पंजाब च, ला लो जो दुनिया च नहीं कहते पंजाब च बहुत जल्दी वह 23-24 सालों का नौजवान आ सौरत तो दौलत इन्नी हासिल कर जाए, नजायज ही हासिल कर जाए। तो उन्होंने पिंड के बंदे गाला क्ढन जब कोई भी बंदा उन्होंने गाला क्ढो वे माँ प्यो तो की बीतूगी, ये गल दसो। हुण मान लो किसी का भी जो निंदक है उन्होंने जवाक पूरी तरक्की करके अमीर हो जाना पूरे सिरे पर चढ़ जाना, उन्होंने सारा पंजाब जां पिंड गालां कढ़े ते उहदे माँ प्यो ने इन्ने उन्हूं टैलेंट च पढ़ा लिखा के जां कुछ भी करके इंजीनियर बनाया जां कुछ भी करिया गा, वह बंदा इन्ना अमीर हो जाए उन्हूं कढ़न गालां पिंड दे जां पंजाब वाले, ते उहदे माँ प्यो ते की बीतू, माँ प्यो की सोचूगा भी असीं पढ़ाया लिखाया मुंडा इन्हां नूं उच्चे उहदे ते लिख गए भी लोग गालां ही कढ़ी जांदे आ। ठीक आ, इह गल भी नोट करो। हुण आ जाओ मूसे वाले का गन कल्चर तो सारी दुनिया से याद आ, सारी दुनिया आ, हर दुनिया कोई ना मूसे वाले गन्ना चुकी फिर, हालांकि उसकी वीडियो च कोई गन नहीं, मूसे वाले का गन्ना प्रमोट करता, मूसे वाले तो ऐ करता जा करता। भरावो कितने तुसी अज तो 7 साल पहला जड़े गायक कुड़िया के अद्धे लीड़े पवा के अद्धिया नंगिया करके लियाते होंगे सी, नाल हथियार लेके आते होंगे सी, वह कितने सोचा भी वह मूसे वाले ने कल्चर खत्म किया, अद्ध नंगियां कुड़ियां नचाउण दा जिहड़े नचाउंदे सी गायक उहनां वाला कल्चर मूसे वाले ने खत्म किया गा, ये उदाहरण आ। ठीक है, इहदे बारे तां बोलदे नहीं, गन कल्चर नूं कही जांदे आ, उहदी चंगी गल किते प्रमोट कीती वी उहने माला गाणा गाता जां वी उहने अद्ध नंगियां कुड़ियां नचण उठातियां। ठीक है, ते इक गल उहदी होर सुण लो, तुहानूं मैं दसदा उहदे गाने च नशा दिखा दो किते, जिवें पुराने गाने हुंदे सी तेरी याद वैर ने आ जांदी मेरा ठेके जाण नूं जी करदा, तेरी याद वैर ने आ जांदी मेरा ठेके जाण नूं जी करदा, नशा ठेके दे ओह गायकां दे पिछे ला के लोग ठेके दे डिगदे सी चिट्टा पींदे जां कुछ होर करदे सी। मूसे वाले ने दसो किहड़े गाने च नशे नूं प्रमोट कीता, किहदे च अद्ध नंगी कुड़ी लै के आ, अज तों 7 साल पहलां वाले गायक ओह कम करदे सी ओह कल्चर खत्म कीता, उहदी किते मूसे वाले दी तुसीं सपोर्ट कीती आ, सिर्फ गालां दिंदे हो। ठीक आ, हुण आ जाओ कपड़िआं ते, कपड़े बूट अज तो 7 साल पहला सिंगर पूरी जेल ला के ऐ करंट वांगू जिवें करंट लग्या हुंदा गा तारां वाला बरसन दा कंधां नूं साफ करन वाला ऐ बाल खड़ा लैंदे सी, महंगे बूट महंगीआं मोलां सारा सिस्टम महंगा रखदे सीगे, जिहदे करके घरां च वी लड़ाई पैंदी सी पिंडां च, सारिआं नूं पता इह गल्ल। मैं सच्चीआं गल्लां कहिंदा, गालां कढ़णियां कोई मर्जी करो तुहाडी मर्जी आ। ठीक आ, मान लो मेरे आप याद आ भी अज तो 5-6 साल पहला मैं उहदे बुढ़े नाल जुत्तो जुत्ती हो जाणा सी, कारण मैं आख्या भी भाई जैजी वर्गे बूट आए बैरामपुरे ਸਾਡੇ ਨੇੜੇ ਸ਼ਹਿਰ 'ਚ ਵੀ ਉੱਥੇ ਮੈਂ ਬੂਟ ਲੈ ਕੇ ਆਉਣਾ ਮੈਨੂੰ ਪੈਸੇ ਦੇ, ਉਹ ਕਹਿੰਦਾ ਵੀ ਕਬੀਲਦਾਰੀ 'ਚ ਤੰਗ ਆ ਵੀ ਇੰਨੇ ਮਹਿੰਗੇ ਬੂਟ ਤੈਨੂੰ ਕੌਣ ਲਿਆਊਗਾ। ਠੀਕ ਆ, ਉਹ ਸਿੰਗਰ ਰੌਲਾ ਪਵਾ ਰਹੇ ਸੀ ਕੱਪੜਿਆਂ ਦਾ, ਵਾਲ ਮਹਿੰਗੇ ਕਟਾਉਣ ਦਾ, ਖੜੇ ਕਰਨ ਦਾ ਜਾਂ ਬੂਟਾਂ ਦਾ, ਹਨਾ ਉਹ ਕਲਚਰ ਮੂਸੇ ਵਾਲੇ ਨੇ ਕੱਪੜਿਆਂ ਦਾ ਬੂਟਾਂ ਦਾ ਉਹ ਕਲਚਰ ਖਤਮ ਕੀਤਾ, ਆਪਣੇ ਨੰਗੀਆਂ ਕੁੜੀਆਂ ਦਾ ਕਲਚਰ ਖਤਮ ਕੀਤਾ, ਉਹ ਗੱਲਾਂ 'ਤੇ ਕਿਉਂ ਨਹੀਂ ਬੋਲਦੇ, ਨਸ਼ਾ ਨਹੀਂ ਕਿਤੇ ਗਾਣੇ 'ਚ ਆ ਰਿਹਾ ਮੂਸੇ ਵਾਲੇ ਦੇ, ਉਹ ਗੱਲਾਂ 'ਤੇ ਕਿਉਂ ਨਹੀਂ ਬੋਲਦੇ, ਚੰਗੇ ਪੱਖ ਵੀ ਰੱਖਿਆ ਕਰੋ ਫਿਰ ਹੀ ਬੰਦਾ ਜੇ ਕੋਈ ਆਪਣੇ ਪੰਜਾਬ ਨੂੰ ਤਰੱਕੀ ਕਰਨੀ ਆ ਤਾਂ ਪੰਜਾਬ ਦੇ ਜਿਹੜੇ ਮੇਨ ਬੰਦੇ ਤਾਹਾਂ ਨੂੰ ਜਾਂਦੇ ਉਹਨਾਂ ਦੀ ਮਾੜੀ ਮੋਟੀ ਚੰਗੇ ਕੰਮਾਂ ਦੀ ਵੀ ਸਪੋਰਟ ਕਰਿਆ ਕਰੋ। ਇਹ ਗੱਲਾਂ ਧਿਆਨ ਨਾਲ ਸੁਣ ਲਓ।
ਹੁਣ ਮੇਰੀ ਗੱਲ ਹੋਰ ਸੁਣ ਲਓ ਮੂਸੇ ਵਾਲੇ ਦੀ ਹੋਰ ਗੱਲ ਸੁਣ ਦੱਸਦਾ ਤੁਹਾਨੂੰ ਮੈਂ ਜਿਹੜਾ ਜਿਹੜੇ ਤੁਹਾਨੂੰ ਮੈਨੂੰ ਐਂ ਕਹਿੰਦੇ ਆ ਵੀ ਜਦੋਂ ਮੂਸੇ ਵਾਲਾ ਹਿੱਟ ਹੋ ਗਿਆ ਮੂਸੇ ਵਾਲਾ ਦਿੰਦਾ ਵਾ ਸੱਟੇ ਮਾਰਦਾ ਮੂਸੇ ਵਾਲੇ ਨੂੰ ਐਂ ਕਰਦਾ ਜਾ ਕਰਦਾ ਉਹ ਸਬੂਤ ਮੈਂ ਸਟਾਰਟਿੰਗ 'ਚ ਵੀ ਦਿਖਾਇਆ ਹੁਣ ਵੀ ਦਿਖਾਊਂਗਾ ਕਿੰਨੇ ਬੰਦੇ ਦੇਖ ਰਹੇ ਆ ਵੀ ਲੈ ਵਾ 1100 ਬੰਦਾ ਇਹਨੂੰ ਸ਼ੇਅਰ ਕਰ ਦਿਓ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਇੱਕ ਹੁਣ ਗੱਲ ਸੁਣ ਲਓ ਇਹ ਵੀ ਜਿਹੜਾ ਮੂਸੇ ਵਾਲੇ ਦੀ ਕਿਤੇ ਇਹ ਗੱਲ ਪ੍ਰਮੋਟ ਕੀਤੀ ਆ ਤੁਸੀਂ ਹਰੇਕ ਗਾਇਕ ਨੂੰ ਹਰੇਕ ਜਿਹਨੇ ਗਾਇਕ ਬਣਨਾ ਹੁੰਦਾ ਸੀ ਉਹਨੂੰ ਵਿਚਾਰੇ ਨੂੰ ਚੰਡੀਗੜ੍ਹ ਜਾਣਾ ਪੈਂਦਾ ਜਿੱਦਾਂ ਫਲੈਟ ਲੈਣੇ ਪੈਂਦੇ ਸੀ ਮਹਿੰਗੇ ਕੱਪੜੇ ਸਾਰਾ ਸਿਸਟਮ ਮਹਿੰਗਾ ਕਰਕੇ ਫਿਰ ਗਾਇਕ ਬਣਨਾ ਹੁੰਦਾ ਸੀਗਾ ਠੀਕ ਆ ਫਿਰ ਉਹਨੂੰ ਕਹਿੰਦੇ ਵੀ ਤੂੰ ਗਾਇਕ ਆ ਪਰ ਮੂਸੇ ਵਾਲੇ ਨੇ ਸਾਰੇ ਕਹਿੰਦੇ ਕਾਟਾ ਮਾਰਤਾ ਕਹਿੰਦਾ ਕੁੜਤੇ ਪਜਾਮੇ ਪਾਓ ਪਰਨਾ ਬੰਨੋ ਤੇ ਖੇਤ 'ਚ ਖੱਬਲ ਕੱਢੋ ਤੇ ਨਰਮਾ ਗੁੱਡੋ ਤੇ ਜੇ ਟੈਲੈਂਟਾਂ ਦਾ ਗਾਇਕ ਬਣ ਜਾਓਗੇ ਉਹ ਕਿਸੇ ਨੇ ਕਿਹਾ ਵੀ ਉਹ ਕਲਚਰ ਵੀ ਬੰਦੇ ਨੇ ਕਿੰਨਾ ਵਧੀਆ ਆਪਣਾ ਦੇਸੀ ਕਲਚਰ ਪ੍ਰਮੋਟ ਕੀਤਾ ਉਹ ਵੀ ਨਹੀਂ ਕੋਈ ਕਹਿੰਦਾ ਠੀਕ ਆ ਫਿਰ ਗਾਲਾਂ ਤੇ ਜ਼ੋਰ ਆ ਲਓ ਭਰਾਵੋ ਜਿਹੜੇ ਬੰਦੇ ਕਹਿੰਦੇ ਰੰਧਾਵਾ ਜਦੋਂ ਮੂਸੇ ਵਾਲਾ ਹਿੱਟ ਹੋ ਗਿਆ ਉਹਦੀ ਸਪੋਰਟ ਕਰਤਾ ਅੱਜ ਤੋਂ 4 ਸਾਲ ਪਹਿਲਾਂ ਕਹਿਤਾ ਸੀ ਵੀ ਜੱਟ ਬਾਲੀਵੁੱਡ ਹਾਲੀਵੁੱਡ ਹਲਾਊ ਤੇ ਹਲਾਤਾ ਵੀ ਆਹ ਚੱਕੋ ਵੀਡੀਓ ਸਬੂਤ ਅੱਜ ਤੋਂ ਮੇਰੇ ਯੂਟਿਊਬ ਤੇ ਵੀ ਦੇਖ ਲਓ ਅੱਜ ਤੋਂ 4 ਸਾਲ ਪਹਿਲਾਂ ਦੀ ਵੀਡੀਓ ਆ ਲੈ ਦਿਖਾ ਦੇ ਜੀ ਚਾਰ ਸਾਲ ਪਹਿਲਾਂ ਹੀ ਵੀਡੀਓ ਆ ਠੀਕ ਆ ਇਹ ਪਹਿਲਾਂ ਇਹ ਮੈਂ ਸਟਾਰਟਿੰਗ 'ਚ ਵੀ ਵੀਡੀਓ ਦਿਖਾਤੀ ਅੱਜ ਤੋਂ 4 ਸਾਲ ਪਹਿਲਾਂ ਦੀ ਸਪੋਰਟ ਕਰਦਾ ਠੀਕ ਆ ਮੈਂ ਕਿਸੇ ਸਿੰਗਰ ਨੂੰ ਯਾਰ ਮਾੜਾ ਨਹੀਂ ਕਹਿੰਦਾ ਸਾਰੇ ਆਪਦੇ ਸੈੱਟ ਆ ਥਾਂ 'ਤੇ ਪਰ ਭਰਾਵੋ ਚੰਗੀਆਂ ਗੱਲਾਂ ਵੀ ਅਗਲੀ ਨਾਲ ਚੱਕਿਆ ਕਰੋ ਬਸ ਧੰਨਵਾਦ ਕਿਵੇਂ ਮਰਜ਼ੀ ਕਰੋ ਡਿਲੀਟ ਕਰੋ ਸ਼ੇਅਰ ਕਰੋ ਗਾਲਾਂ ਕੱਢੋ ਤੁਹਾਡੀ ਮਰਜ਼ੀ ਹੈ।